ना आने की वजह नहीं सी कोई खास, मेन गल यही कि जो स्क्रिप्ट ऑफर हो रही थी या जिस तरह की फिल्म बन रही थी उस मेरे लायक करने कुछ सी नहीं। फिजिकल कॉमेडी का कोई करन दा है नहीं, सैटअप बनया तुम पता वही चीज़ा चल रही। सच कहने तो पहले दसो कि डरते हैं, झूठ कहने वाले दसो कि वध गए, ये रेशो जरूर चेंज हुई। बाकी जो हालात आ बाकी जो चीज़ा आ वो पहला भी पंजाब ब्यूटीफुल सी, अज भी है। पहला भी 1% जनता इदा दी सी, वो पूरी दुनिया च है, अज भी है, अमरीका च भी, कनेडा च भी, इतने भी सेम ही गल। क्योंकि जो तुहाडा टाइम आ गया ना उदो तुम ना चाहते भी एक्सक्लूसिव नहीं रह पाना, उदो किसी ने तुहाडी प्राइवेसी की रिस्पैक्ट ही नहीं करनी क्योंकि तुम इन्ने फेमस होना लोगों तो जब तक वो लैवल नहीं आया संभाल लो अपने आप। साढ़े फेस वैल्यू उ या उन्होंने कोई पर्टिकुलर चीज़ लगेगी यार इतने की मतलब गलबात इतने बंदा चाहिए इन्हों इदा यूज़ किया जा सकता, जो साढ़े तो फायदा दिखेगा फिर सू चार पैसे भी देगा सू बुलाएगा भी तू हों साल से एक दो गाने फिर उस दिन तुम फ्री भी होने चाहिए थोड़ा माइंड बॉडी भी उस काम का होना चाहिए तो हों। सो उदा तो हजे तक कोई एड्डी खास अच्छी ऑफर आई नहीं है ना, आएगी जरूर करा इदा तो कोई नहीं कि गाने नहीं करने या फिल्म नहीं करनी। बहुत चिर बाद इन्हों पंजाबी सिनेमा के दोबारा देखने मिल रहे हैं, बहुत बहुत स्वागत है थोड़ा। सो जिदा मैं क्या कि काफ़ी चिर बाद पंजाबी सिनेमा के वापसी जी है ना की है, एक समा जब थानू गीतों में वेखते फिल्मों में वेखते होंगे है ना, फिर तुम सीरीयल्स कर लग पे मुंबई चल गए है ना। सो हूँ जो इन्ने चिर बाद पंजाब के आए और वाइट पंजाब फिल्म के नाल आए हो, सो कि लग रहा है? देखो जी पंजाब वापसी पंजाब के नाम लंबी है कोई चिट्टा सब तो पा करा इस तो खूबसूरत मतलब इतफाकी हो सकता है ना आने की वजह नहीं सी कोई खास, मेन गल यही कि जो स्क्रिप्ट ऑफर हो रही थी या जिस तरह की फिल्म बन रही थी उस मेरे लायक करने कुछ सी नहीं। फिजिकल कॉमेडी का कोई करन दा है नहीं, सैटअप बनया तुम पता वही चीज़ा चल रही हर फिल्म, तो बहुत घट फिल्म जीडिया आउट ऑफ द वे जाके बन दी उस लिमिटेड करैक्टर होंगे। फिर जो तुम बॉम्बे जाने तोड़िया एक सर्टन चीज़ा सैट हो जाए इतों वालों लगता है यार बॉम्बे बंदा बुलावे वो अलग खर्चा पूरा सिस्टम अलग महंगा पै जाना इतों ले लो कोई वीर अपना है ना, जी आप भी समझ चीज़ें प्रोफेसनली है ना, एक प्रोड्यूसर भी अपनी चीज़ा होंगे बट कभी भी कोई स्क्रिप्ट इदा दी है जी अट्रैक्ट करे है ना लगे यार नहीं करनी चाहिए। जो आ स्क्रिप्ट आई तो पढ़ के लगा यार कि नहीं मतलब ये है थोड़ी डिफरेंट कि किरदारा की गल हो रही है, नॉट है कि तुम भाजी विलन हो या भाई तुम हीरो हो या तुम फलाना हो, इस गल नहीं हो रही, इस रे कि भाई थोड़ा किरदार है वो एक अपनी चलनी है, फलाने का किरदार वो अपनी चलनी। सो दैट्स अ ब्यूटीफुल थिंग कि हर रंग है हर रंग की अपनी खूबसूरती है, वो किसी दबाया नहीं गया किसी ज़्यादा चमकाया नहीं गया, हरेक परफॉर्म करने मौका मिले गया कि ऑडियंस डिसाइड करे। सब तो खूबसूरती यही है कि तुम जो भी करैक्टर वजिए लग रहा वो तुम्हें फिल्म देखा जाओ, जो फिल्म देखनी है तो सारे ने प्यार हो जाए क्योंकि सारे ने अपने जगह बहुत सोहना काम किया। सो थानू इस किरदार इस करैक्टर निभा रहे हो इस फिल्म के उस किरदार की खूबसूरती की लगी? खूबसूरती है ये सच के बहुत नेड़े है जो अज की डेट च हो रहा है, जो मैं 30 साल पहले पंजाब छोटे होंगे अपने टीनेज देखे है ना वो सारा कुछ मैं देखा, मतलब उस टाइम मैं उस एज से मैं जो लोगों को देख के इंस्पायर होंगे कि यार क्या यदि चलती बंदे जी पूरे महल्ले ना या फलानी जगह कॉलेज बड़ी चलती है या बड़ा वधिया सबदा पिया है ना लोकां दा मिलदा गिलदा क्या बात है यार, हर बंदे नूं चाह हुंदा इस कि यार मैं इधर का बंदा, फिर तुहानूं उहदे डार्क साइड नहीं पता हुंदी उस टाइम, इको ग्लैमर जिहड़ी इमेज हुंदी उही दिखदी ओह दिखदी है ना, ते ओह हौली हौली जदों पता लगदा यार ये बंदा ते भी करदा यार अच्छा है नशे भी करदा यार ये ते ऐ भी करदा है। सो आ जिहड़ा किरदार है इहदे चों सारे जिहड़े मैं जिन्ना लोकां नूं टीनेज च जिन्हां नूं देख के इंस्पायर हुंदा सी यार इदां दा मैं भी परसेंटेज लोकी कहण क्या बात है ना, फिर जो उन्होंने जो डार्क शेड्स उन्होंने जो डार्क सच लाइफ पता लगते हैं वो पता लगे ये करैक्टर उन्होंने सारी सच्चाई जी है वो नभा मिली मैंने। सो अज की डेट से भी इधर किरदार बहुत है, बेसिकली चढ़त की कहानी है जी फिल्म जी, एक बंदा चढ़ाई से दूजा चढ़ना चाह रहा है, जिन्हें चढ़ना है उन्हें लाने ता ही चढ़ पाएगा है ना, एक ही संघासन है उत्ते बहना है तो जर्नी उही है कि एक बैठा है दूजे ने लाना है तो उन्हें अपना संघासन बचा है, सो एक करैक्टर की जर्नी है जी हर ह्यूमन की। ਤੁਸੀਂ ਕਹਿ ਰਹੇ ਕਿ 30 ਸਾਲ ਪਹਿਲੇ ਜੋ ਮੈਂ ਮਤਲਬ ਵੇਖਿਆ ਵੇਖਦਾ ਸੀ ਪੰਜਾਬ ਦੇ ਵਿੱਚ ਆਪਣੀ ਟੀਨੇਜ ਦੇ ਵਿੱਚ ਨਾ, ਤੁਸੀਂ ਬਹੁਤ ਅਰਲੀ ਕੰਮ ਸ਼ੁਰੂ ਕਰ ਲਿਆ ਸੀਗਾ ਇਸ ਇੰਡਸਟਰੀ ਦੇ ਵਿੱਚ ਰਾਈਟ, ਉਹ ਜੋ ਤੁਸੀਂ ਵੇਖਿਆ ਉਹ ਮਾਹੌਲ ਅਤੇ ਅੱਜ ਦਾ ਮਾਹੌਲ ਕਿੰਨਾ ਡਿਫਰੈਂਸ ਤੁਹਾਨੂੰ ਲੱਗਦਾ ਹੈ? ਤੁਹਾਨੂੰ ਲੱਗਦਾ ਹੈ ਕਿ ਚੀਜ਼ਾਂ ਕੁਝ ਘਟੀਆਂ ਵਧੀਆਂ, ਇਹ ਲੱਗਦਾ ਹੈ ਕਿ ਜਿਹੜੀਆਂ ਇਹ ਚੀਜ਼ਾਂ ਵੇਖੀਆਂ ਸੀ ਕਿ ਹਾਂ ਕਾਲਜ ਦੇ ਵਿੱਚ ਜਿਹੜੀ ਹੈ ਉਹ ਧੜੇ ਬਣ ਰਹੇ ਨੇ ਹੈ ਨਾ, ਚੀਜ਼ਾਂ ਹੋ ਰਹੀਆਂ ਲੜਾਈਆਂ ਹੋ ਰਹੀਆਂ ਨੇ ਉਹ ਹੋਰ ਜ਼ਿਆਦਾ ਵੱਧ ਚੁੱਕੀਆਂ, ਵੱਡੀਆਂ ਗੈਂਗ ਜਿਹੜੀ ਵਾਰਜ਼ ਹੈ ਹੋਣਾ ਸ਼ੁਰੂ ਹੋ ਗਈਆਂ? ਪਹਿਲਾਂ ਵੀ ਸੀਗੀਆਂ, ਪਹਿਲਾਂ ਵੀ ਇੱਦਾਂ ਸੀ। मैं मतलब समझो मैं उस टाइम होना जी मैं 5वीं या 6वीं पढ़ता, असं जलंधर से मेरे फादर साहब रेलवे उदो सारी ट्रांसफर उत्तर हुई थी,
ਉਦੋਂ ਮੈਂ ਇੱਕ ਯੰਗ ਉਮਰ 'ਚ 22-23 ਸਾਲ ਦਾ ਮੁੰਡਾ ਹੈ, ਮਤਲਬ ਆਪਣੇ ਸਾਹਮਣੇ ਮਰਦਾ ਦੇਖਿਆ ਗੈਂਗ ਵਾਰ 'ਚ, ਗੋਲੀਆਂ ਲੱਗਦੀਆਂ ਜਲੰਧਰ ਸ਼ਹਿਰ 'ਚ ਕੁੰਡਲ ਫਾਟਕ ਦੇ ਕੋਲ, ਸ਼ਰਿਆਂ ਮੈਨੂੰ ਗੋਲੀਆਂ ਮਾਰੀਆਂ ਗਈਆਂ, ਚਿੱਟਾ ਉਹਦਾ ਮੈਨੂੰ ਅੱਜ ਵੀ ਉਹਦੀ ਅਰਥੀ ਦਾ ਵਿਊ ਯਾਦ ਹੈ, ਬਾਜ਼ਾਰ 'ਚ ਨੰਗਰੀ ਉਹਦੀ ਅਰਥੀ ਨਾਲ ਮੈਨੂੰ ਅੱਜ ਵੀ ਯਾਦ ਆ ਜਾਂਦਾ ਹੈ ਨਾ। ਇੱਕ ਮੁੰਡਾ ਸੰਜੇ ਦੀ ਫਿਲਮ ਆਈਆਂ ਸੀ ਜਦੋਂ, ਲੰਬੇ ਵਾਲ, ਸ਼ੰਮੀ ਨਾਮ ਸੀ ਮੁੰਡੇ ਦਾ, ਅੱਜ ਵੀ ਮੈਨੂੰ ਯਾਦ ਹੈ, ਲੰਬਾ ਸੋਹਣਾ ਸੱਖਾ ਮੁੰਡਾ, ਮੈਂ ਆਪਣੀ ਅੱਖਾਂ ਸਾਹਮਣੇ ਬੰਦਾ 3 ਸਾਲ 'ਚ ਮਰਦਾ ਦੇਖਿਆ, ਐਡੀ ਬੋਡੀ ਤੋਂ ਐਂ ਤੀਲੇ ਵਰਗਾ ਸਰੀਰ 'ਤੇ ਮੁੜ ਕੇ ਇੱਥੇ ਨਸ਼ੇ ਪੜਿਆ ਹੈ, ਗੁਰੂ ਨਾਨਕ ਸਟੇਡੀਅਮ ਦੇ ਪਿੱਛੇ ਸਾਡਾ ਘਰ ਹੁੰਦਾ ਸੀ, ਮੈਂ ਉਹੀ ਕਹਿ ਰਿਹਾ ਕਿ ਜਿੰਨੇ ਜੋ ਚੂਜ਼ ਕਰਨਾ ਉਹਨੇ ਉਹ ਕਰਨਾ। ਮੈਂ ਉੱਥੋਂ ਕੰਧਾਂ ਟੱਪ ਟੱਪ ਕੇ ਭੱਜਣ ਜਾਂਦਾ ਸੀ ਕਿ ਮੈਨੂੰ ਮੌਕਾ ਮਿਲੇ ਕਿਤੇ ਮੈਂ ਸਟੇਡੀਅਮ 'ਚ ਭੱਜ ਲਵਾਂ, ਗੁਰੂ ਨਾਨਕ ਸਟੇਡੀਅਮ 'ਚ ਹੈ ਨਾ, ਬਾਸਕਟਬਾਲ ਖੇਡ ਲਵਾਂ, ਮੇਰਾ ਕਰੇਜ ਉੱਧਰ ਸੀ। ਇੱਕ ਬੰਦਾ ਜਿਹੜਾ ਆਲਰੇਡੀ ਫਿੱਟ ਸੀ ਉਹਦਾ ਰੁਝਾਨ ਉੱਧਰ ਨੂੰ ਪੈ ਗਿਆ, ਉਹ ਉਸੇ ਸਟੇਡੀਅਮ ਦੀ ਪੌੜੀਆਂ 'ਚ ਬਹਿ ਕੇ ਜਿੱਥੇ ਸ਼ਾਇਦ ਪਹਿਲਾਂ ਬਚਪਨ 'ਚ ਖੇਡਦਾ ਹੋਣਾ ਹੈ, ਉੱਥੇ ਨਸ਼ੇ ਲਾ ਰਿਹਾ ਸੀ, ਇੰਜੈਕਸ਼ਨ ਲਾ ਰਿਹਾ ਸੀ, ਉਹ ਸਭ ਕੁਝ ਦੇਖਿਆ, ਮੱਲੇ 'ਚ ਲੋਕ ਮਰਦੇ ਦੇਖਿਆ, ਆਲੇ ਦੁਆਲੇ 'ਚ ਦੇਖੇ ਆ, ਹੈ ਨਾ, ਕਈ ਲੋਕ ਉੱਚੋਂ ਨਿਕਲਦੇ ਵੀ ਦੇਖੇ ਆ ਫਾਈਟ ਬੈਕ ਕਰਦੇ ਹੋਏ ਜੀ। ਸੋ ਉਹ ਪਹਿਲਾਂ ਵੀ ਉੱਦਾਂ ਹੀ ਸੀ, ਉਹ ਅੱਜ ਵੀ ਇੱਦਾਂ ਹੀ ਹੈ। ਅੱਜ ਕੱਲ੍ਹ ਇਹ ਹੋ ਗਿਆ ਕਿ ਸਾਡੇ ਕੋਲ ਹਰ ਚੀਜ਼ ਦੀ ਇਨਫੋਰਮੇਸ਼ਨ ਈਜ਼ੀਲੀ ਆਉਣ ਲੱਗ ਗਈ, ਹੁਣ ਸਾਨੂੰ ਪਤਾ ਐਸਐਮ ਇਜ਼ਰਾਈਲ 'ਚ ਕੀ ਹੋ ਰਿਹਾ, ਪਹਿਲਾਂ ਤੁਹਾਨੂੰ ਪਤਾ ਹੋਣਾ ਸੀ ਕੀ ਹੋ ਰਿਹਾ ਉੱਥੇ, ਤੁਹਾਨੂੰ ਪਤਾ ਇਹ ਪੜਾ ਸੰਗਰੂਰ 'ਚ ਕੀ ਹੋ ਰਿਹਾ ਜੀ, ਧੂਰੀ 'ਚ ਕੀ ਹੋ ਰਿਹਾ, ਜਲੰਧਰ ਕੀ ਹੋ ਰਿਹਾ, ਵੱਧ ਤੋਂ ਵੱਧ ਬੰਬੇ ਦਿੱਲੀ 'ਚ ਕੀ ਹੋ ਰਿਹਾ, ਦੈਟਸ ਇਟ, ਉਸ ਪਰ ਨਿਊਜ਼ ਨਹੀਂ ਸੀ ਜੀ। ਇਨਫੋਰਮੇਸ਼ਨ ਹਰ ਚੀਜ਼ ਹੀ ਆ ਗਈ, ਤਾਂ ਸਾਨੂੰ ਲੱਗਦਾ ਯਾਰ ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਹੋ ਗਿਆ, ਹੁਣ ਚੀਜ਼ਾਂ ਮੈਨੂਪਲੇਟ ਕਰਨ ਦੇ ਤਰੀਕੇ ਬਹੁਤ ਆ ਗਏ, ਕਿਸੇ ਵੀ ਇੱਕ ਚੀਜ਼ ਨੂੰ ਹਾਈਲਾਈਟ ਕਰਨਾ ਹੈ, ਟ੍ਰੈਂਡ ਕਰਾ ਕੇ ਠਾਟਾ ਸਾਰਾ ਸਿਸਟਮ ਬਣਿਆ, ਤੁਹਾਨੂੰ ਪਤਾ ਹੀ ਹੈ, ਹੈਸ਼ਟੈਗਸ ਚਲਾ ਦੋ, ਸਭ ਕੁਝ ਕੀ ਕਰ ਸਕਦੇ, ਇੱਕ ਬੰਦੇ ਕੋਲ ਕੰਟਰੋਲ ਹੀ ਨਹੀਂ ਹੁਣ, ਇੱਕ ਬੰਦਾ ਜਿਹਦੇ ਕੋਲ ਸਾਰਾ ਕੰਟਰੋਲ ਹੈ ਉਹ ਕੁਛ ਵੀ ਮੈਨੂਪਲੇਟ ਕਰ ਲੈਂਦਾ। ਸੋ ਗੇਮ ਅਨਈਵਨ ਹੋ ਗਈ ਹੁਣ, ਹੁਣ ਤੁਸੀਂ ਸੱਚ ਕਹਿਣ ਤੋਂ ਪਹਿਲਾਂ 10 ਲੋਕ ਡਰਦੇ ਆ, ਝੂਠ ਕਹਿਣ ਵਾਲੇ 10 ਲੋਕ ਵੱਧ ਗਏ ਆ, ਇਹ ਰੇਸ਼ੋ ਜ਼ਰੂਰ ਚੇਂਜ ਹੋਈ। ਬਾਕੀ ਜਿਹੜੇ ਹਾਲਾਤ ਆ, ਬਾਕੀ ਜਿਹੜੇ ਚੀਜ਼ਾਂ ਆ, ਉਹ ਪਹਿਲਾਂ ਵੀ ਪੰਜਾਬ ਬਿਊਟੀਫੁੱਲ ਸੀ, ਅੱਜ ਵੀ ਹੈ, ਪਹਿਲਾਂ ਵੀ 1% ਜਨਤਾ ਇੱਦਾਂ ਦੀ ਸੀਗੀ, ਉਹ ਪੂਰੀ ਦੁਨੀਆ 'ਚ ਹੈ, ਅੱਜ ਵੀ ਹੈ, ਅਮਰੀਕਾ 'ਚ ਵੀ, ਕੈਨੇਡਾ 'ਚ ਵੀ, ਇੱਥੇ ਵੀ ਸੇਮ ਹੀ ਗੱਲ। ਤੁਸੀਂ ਸ਼ੁਰੂਆਤ ਤੋਂ ਹੀ ਤੁਹਾਡਾ ਇੱਕ ਸੁਪਨਾ ਸੀਗਾ, ਉਹ ਸੁਪਨੇ ਤੁਸੀਂ ਫੋਲੋ ਕੀਤਾ ਹੈ ਨਾ, ਔਰ ਤੁਸੀਂ ਅੱਜ ਇਸ ਮੁਕਾਮ 'ਤੇ ਪਹੁੰਚੇ ਹੋਏ ਹੋ। ਪਰ ਇੱਕ ਟਾਈਮ ਉਹ ਹਰ ਕਿਸੇ ਦੇ ਲਾਈਫ ਦੇ ਵਿੱਚ ਆਉਂਦਾ ਕਿ ਭਟਕਦਾ ਜ਼ਰੂਰ ਹੈ ਇਨਸਾਨ, ਹੈ ਨਾ, ਔਰ ਖਾਸ ਕਰ ਇੱਦਾਂ ਦੇ ਮਾਹੌਲ ਦੇ ਵਿੱਚ ਜਦੋਂ ਨੌਜਵਾਨ ਮੁੰਡਾ ਹੈ ਨਾ, ਆਪਣੇ ਸੁਪਨਿਆਂ ਨੂੰ ਚੇਸ ਕਰ ਰਿਹਾ ਹੁੰਦਾ, ਫੋਲੋ ਕਰ ਰਿਹਾ ਹੁੰਦਾ, ਘਰਦਿਆਂ ਨੂੰ ਬੜਾ ਫਿਕਰ ਰਹਿੰਦੀ, ਬੜੀ ਟੈਨਸ਼ਨ ਰਹਿੰਦੀ ਕਿ ਤੇਰਾ ਗਲਤ ਰਾਹ 'ਤੇ ਨਾ ਚੱਲ ਜਾਵੇ ਜੀ। ਤੁਸੀਂ ਕਦੀ ਇੱਦਾਂ ਹੋਇਆ ਕਿ ਗਲਤ ਰਾਹ 'ਤੇ ਜਾਣ ਲੱਗੇ ਜਾਂ ਸੰਗਤ ਇੱਦਾਂ ਦੀ ਮਿਲ ਗਈ, ਘਰ ਦੇ ਬੜੇ ਪਰੇਸ਼ਾਨ ਹੋਏ ਅਤੇ ਬਟ ਵਾਪਸ ਤੁਸੀਂ ਮੁੜ ਕੇ ਆਏ? ਮੇਰੀ ਬਲੈਸਿੰਗ ਮੇਰੇ 'ਤੇ ਕਹਿ ਲਓ ਜੀ ਪਰਮਾਤਮਾ ਦੀ ਇਹ ਰਹੀ ਕਿ ਇੱਕ ਤਾਂ ਘਰੇ ਬਿਕੋਜ਼ ਸਿੱਖੀਜ਼ਮ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ, ਹੈ ਨਾ, ਮੇਰੀ ਰੇਡੀਓ ਸ਼ੁਰੂ ਤੋਂ ਹੀ ਉਹ ਘਰੇ ਸਵੇਰੇ ਉੱਠਣਾ ਗੁਰਬਾਣੀ ਲੱਗੀ ਉਹ ਸਭ ਮਾਹੌਲ, ਅਤੇ ਸਰਦਾਰ ਹੋਣ ਕਰਕੇ ਤੁਸੀਂ ਉਦੋਂ ਬਹਿ ਸਿਗਰਟ ਬੀੜੀ ਤੋਂ ਵੀ ਦੂਰ ਰਹਿੰਦੇ ਸੀ, ਪੰਜਾਬ 'ਚ ਮਾਹੌਲ ਹੀ ਨਹੀਂ ਹੁੰਦਾ ਸੀ, ਮਤਲਬ ਕਿ ਸਮੇਂ ਗੱਲ ਵੀ ਨਹੀਂ ਕਰ ਸਕਦੇ, ਹੁਣ ਤਾਂ ਅੱਜ ਕੱਲ੍ਹ ਲੋਕ ਪੀ ਵੀ ਲੈਂਦੇ, ਅਤੇ ਉਹ ਜਿਹੜਾ ਤੁਹਾਡਾ ਉਹ ਪਰਵਰਿਸ਼ ਹੋ ਰਿਹਾ ਜੀ ਉਸ ਮਾਹੌਲ 'ਚ, ਉਹਨੇ ਤੁਹਾਨੂੰ ਬਹੁਤ ਜ਼ਿਆਦਾ ਸਟਰੋਂਗ ਕਰਤਾ। ਅਤੇ ਦੂਜਾ ਮੈਂ ਥੋੜ੍ਹਾ ਜਿਹਾ ਸ਼ੁਰੂ ਤੋਂ ਹੀ ਥੋੜ੍ਹਾ ਅੰਦਰ ਹੀ ਗੱਲਾਂ ਰੱਖਣ ਵਾਲਾ, ਥੋੜ੍ਹਾ ਸ਼ਾਈ, ਥੋੜ੍ਹਾ ਰਿਜ਼ਰਵ ਨੇਚਰ ਦਾ ਸੀਗਾ, ਜਿਹਦੇ ਕਰਕੇ ਮੈਂ ਜ਼ਿਆਦਾ ਵਿਚਰ ਨਹੀਂ ਪਾਇਆ ਲੋਕਾਂ 'ਚ, ਦੈਟਸ ਵਾਈ ਮੈਂ ਆਪਣੇ ਆਪ ਬੈਠਾ ਜੀ, ਮੰਨ ਲਓ ਮੈਂ ਇੱਥੇ ਬੈਠਾ, ਮੈਨੂੰ ਪਤਾ 4 ਬੰਦੇ ਵਧੀਆ ਯਾਰ, ਪਰ ਮੇਰੇ 'ਚ ਇੰਨੀ ਮਤੀ ਹੁੰਦੀ, ਮੈਂ ਉਹਨਾਂ ਜਾ ਕੇ ਮੈਂ ਭਾਜੀ ਯਾਰ ਗੱਲ ਕਰਾਂ, ਹਾਂ ਮੈਂ ਵੀ ਤੁਹਾਡੇ ਨਾਲ ਜੁਆਇਨ ਕਰਨਾ, ਮੇਰੇ 'ਚ ਇੰਨੀ ਮਤੀ ਹੁੰਦੀ ਸੀ, ਮੈਂ ਦੇਖ ਕੇ ਜ਼ਰੂਰ ਉਹਨਾਂ ਗਲੈਮਰਾਈਜ਼ ਹੋ ਕੇ ਯਾਰ ਕਿਆ ਬਾਤ ਹੈ ਨਾ, ਬਟ ਮੈਨੂੰ ਜਿਹੜਾ ਖੇਡਣ ਦਾ ਕੀੜਾ ਸੀ ਨਾ ਸ਼ੁਰੂ ਤੋਂ, ਉਹ ਬਹੁਤ ਜ਼ਿਆਦਾ ਸੀ, ਅਤੇ ਮੇਰਾ ਸਾਰਾ ਟਾਈਮ ਨਿਕਲ ਗਿਆ ਖੇਡਣ 'ਚ, ਮੈਨੂੰ ਨਾ ਰੋਟੀ ਦੀ ਭੁੱਖ ਦਾ ਪਤਾ, ਨਾ ਮੈਨੂੰ ਸਕੂਲ ਜਾਣ ਦੀ ਟੈਨਸ਼ਨ, ਮੈਨੂੰ ਇੱਕੋ ਹੁੰਦਾ ਸੀ ਵੀਰੇ ਲਾਈਟ ਚੱਲ ਜਾਣੀ ਸ਼ਾਮ ਨੂੰ 6 ਵਜੇ, 4 ਵਜੇ ਤੱਕ ਵਾਪਸ ਆ ਕੇ 2 ਘੰਟੇ ਕ੍ਰਿਕਟ ਖੇਡਣਾ, ਕਿੱਦਾਂ ਕ੍ਰਿਕਟ ਖੇਡਣਾ ਹੁੰਦਾ ਸੀ, ਕ੍ਰਿਕਟ ਖੇਡਣਾ ਨਹੀਂ ਤਾਂ ਸਟੇਡੀਅਮ ਜਾ ਕੇ ਭੱਜਾਂ ਕਿ ਜਾਂ ਰਾਤ ਨੂੰ ਜਾ ਕੇ 11-11 ਵਜੇ ਰਨਿੰਗ ਕਰ ਰਹੇ ਸਟੇਡੀਅਮ ਜਾ ਕੇ ਕੰਧ ਟੱਪ ਕੇ। ਸੋ ਮੇਰਾ ਸਾਰਾ ਟਾਈਮ ਉਹ 'ਚ ਨਿਕਲਿਆ, ਸਟਾਪੂ ਖੇਡਦੇ ਕੁੜੀਆਂ ਨਾਲ ਨਿਕਲਿਆ, ਗਲੀ 'ਚ ਗੈਲਰੀ ਬਣਾ ਕੇ ਖੇਡਦੇ ਹੁੰਦੇ ਸੀ ਉਹ ਨਿਕਲਿਆ। ਸੋ ਮੈਂ ਇਸ ਮਾਮਲੇ 'ਚ ਬਹੁਤ ਬਲੈਸ ਰਿਹਾ, ਅਤੇ ਮੈਨੂੰ ਲੱਗਦਾ ਜੇ ਮੇਰੀ ਲਾਈਫ 'ਚ ਸਪੋਰਟਸ ਨਹੀਂ ਹੁੰਦੀ ਤਾਂ ਸ਼ਾਇਦ ਹੋ ਸਕਦਾ ਮੈਂ ਵੀ ਵਿਕਟਮ ਹੁੰਦਾ ਕਿਸੇ ਚੀਜ਼ ਦਾ। ਇਸ ਕਰਕੇ ਮੈਨੂੰ ਲੱਗਦਾ ਕਿ ਸਾਨੂੰ ਜਿੰਨਾ ਹੋ ਸਕੇ ਯੂਥ ਨੂੰ ਸਪੋਰਟਸ ਵੱਲ ਇਨਕਰੇਜ ਕਰਨਾ ਚਾਹੀਦਾ, ਚਾਹੇ ਉਹ ਜਿਮ ਹੋਵੇ, ਚਾਹੇ ਉਹ ਕੋਈ ਗੇਮ ਹੋਵੇ, ਐਨੀ ਸਪੋਰਟਸ, ਉਹ ਤੁਹਾਡੀ ਲਾਈਫ ਦਾ ਨਜ਼ਰੀਆ ਚੇਂਜ ਕਰ ਦਿੰਦੀ ਹੈ, ਤੁਹਾਨੂੰ ਫਾਈਟਰ ਬਣਾਉਂਦੀ ਹੈ, ਤੁਹਾਨੂੰ ਹਾਰ ਕੇ ਜਿੱਤਣਾ ਸਿਖਾਉਂਦੀ ਹੈ। ਉਹ ਲਾਈਫ ਦੀ ਕੋਈ ਵੀ ਚੀਜ਼ ਤੁਹਾਨੂੰ ਕੋਈ ਵੀ ਪ੍ਰੋਫੈਸ਼ਨ ਨਹੀਂ ਸਿਖਾ ਸਕਦਾ, ਸਿਖਾ ਸਕਦਾ ਬਿਲਕੁਲ, ਹਰ ਪ੍ਰੋਫੈਸ਼ਨਲੀ ਤੁਹਾਨੂੰ ਤਿਆਰ ਕਰਦੀ ਸਪੋਰਟਸ, ਤੁਸੀਂ ਇਕੱਲੇ ਜਾ ਕੇ ਫਾਈਟ ਕਰਦੇ ਹੋ ਗਰਾਊਂਡ 'ਚ, ਹੈ ਨਾ, ਮੈਂ ਬਾਕਸਰ ਵੀ ਰਿਹਾ, ਮੈਂ ਉਹ ਘਸੁੰਨ ਵੀ ਖਾਧੇ ਆਪਣੇ ਤੋਂ ਵੱਡੇ ਬੰਦੇ ਦੇ, ਘੁੱਟਿਆ ਵੀ ਹੋਇਆ, ਤੁਸੀਂ ਸਾਰਾ ਜਿਹੜਾ ਆਪਣਾ ਐਗਰੈਸ਼ਨ ਹੈ, ਸਾਰੀਆਂ ਚੀਜ਼ਾਂ ਉਹ ਇੱਕ ਤਰੀਕੇ ਨਾਲ ਸੋਚੇ ਸਮਝੇ ਤਰੀਕੇ 'ਚ ਕੱਢਦੇ ਹੋ, ਹੈ ਨਾ। ਹੁਣ ਤੁਸੀਂ ਸੋਚੋ ਕਿ ਉਹੀ ਕੰਟਰੀਆਂ ਜਿਹੜੀਆਂ ਇੱਕ ਦੂਜੇ ਦੇ ਬੰਬ ਡੇ ਕੇ ਵੀ ਕਹਿੰਦੀਆਂ ਕਿ ਮੈਂ ਸੁਪੀਰੀਅਰ ਹਾਂ, ਨੰਬਰ 1 ਮੈਂ ਹਾਂ, ਉਹੀ ਓਲੰਪਿਕ 'ਚ ਵੀ ਫਾਈਟ ਕਰਦੀਆਂ ਅਤੇ ਜ਼ਿਆਦਾ ਗੋਲਡ ਮੈਡਲ ਕਿਹੜੀ ਕੰਟਰੀ, ਉਹ ਨੰਬਰ 1 ਹੈ, ਤਰੀਕੇ ਉਹੀ ਹੈ ਕਿ ਇਹ ਤਾਂ ਤੁਹਾਡੇ ਅੰਦਰ ਹਮੇਸ਼ਾ ਰਹੇਗਾ ਕਿ ਵੀਰੇ ਮੈਂ ਸੁਪੀਰੀਅਰ ਹਾਂ, ਕਿਉਂਕਿ ਹਰੇਕ
ਅਸੈਪਟ ਕਰੋ ਉਸ ਚੀਜ਼ ਨੂੰ। ਅਜੇ ਅੱਜ ਤੁਸੀਂ ਤੀਜੇ 'ਤੇ ਹੋ, ਚੌਥੇ 'ਤੇ ਹੋ, ਸੌਵੇਂ ਨੰਬਰ 'ਤੇ ਹੋ, ਕੋਈ ਪ੍ਰੋਬਲਮ, ਤੁਹਾਡੇ ਪਿੱਛੇ ਹਜ਼ਾਰ ਲੋਕ ਖੜਿਆ, ਬਟ ਉਹ ਕੋਈ ਦੇਖਦਾ ਨਹੀਂ। ਤੁਸੀਂ ਬਲੈਸ ਹੋ ਤਾਂ ਫਿਰ ਵੀ ਸੌ 'ਤੇ ਹੈਗੇ ਹੋ, ਨਜ਼ਰ 'ਚ ਰੱਖੋ ਨੰਬਰ ਔਨ ਮਕਾਮ, ਪਹੁੰਚ ਕੇ ਬਹੁਤ ਵਧੀਆ, ਮਾਲਾ ਦੀ ਕਿਰਪਾ, ਨਹੀਂ ਤਾਂ ਜਲਦੀ ਨੂੰ ਇੰਜੋਏ ਕਰੋ। ਤੁਹਾਨੂੰ ਲੱਗਦਾ ਲੋਕਾਂ ਨੂੰ ਪੇਸ਼ੈਂਸ ਘੱਟ ਗਏ ਹੁਣ, ਫਟਾਫਟ ਰਿਜ਼ਲਟ ਲੈਣ ਦੀ ਤੇਜ਼ੀ ਹੁੰਦੀ ਹੈ, ਸਭ ਕੁਝ ਫਾਸਟ ਹੋ ਗਿਆ ਨਾ, ਸੋਚੋ 3 ਘੰਟੇ ਤੱਕ ਫਿਲਮ ਨਹੀਂ ਬਣਦੀ। ਦਰਸ਼ਕਾਂ ਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਦੇ ਨਾਲ, ਚਾਹੇ ਹੁਣ ਸੋਸ਼ਲ ਮੀਡੀਆ ਬਹੁਤ ਵੱਧ ਚੁੱਕਿਆ ਹੈ ਨਾ, ਇਹਦਾ ਇੱਕ ਪੋਜ਼ਿਟਿਵ ਇਫੈਕਟ ਵੀ ਹੈਗਾ, ਹਰ ਖਾਸ ਕਰ ਆਰਟਿਸਟਾਂ ਦੀ ਮੌਕਾ ਮਿਲ ਜਾਂਦਾ ਹੈ ਕਿਸੇ ਨੂੰ ਆਪਣਾ ਜੋ ਉਹਨਾਂ ਦੇ ਵਿੱਚ ਟੈਲੈਂਟ ਹੈ ਨਾ ਉਹ ਸ਼ੋਅ ਕਰਨ ਦੇ ਲਈ, ਬਟ ਤੁਹਾਨੂੰ ਲੱਗਦਾ ਕਿ ਪ੍ਰੈਸ਼ਰ ਵੀ ਬਣ ਚੁੱਕਿਆ ਹੈ ਆਰਟਿਸਟਾਂ ਦਾ? ਲੱਗਦਾ ਪੋਜ਼ਿਟਿਵ ਨਾਲੋਂ ਨੈਗੇਟਿਵ ਹੈ ਇਹ ਜਿਹੜਾ ਪ੍ਰਭਾਵ ਪੈ ਰਿਹਾ, ਪੋਜ਼ਿਟਿਵ ਘੱਟ ਪੈ ਰਿਹਾ, ਨੈਗੇਟਿਵ ਜ਼ਿਆਦਾ ਪੈ ਰਿਹਾ। ਅਤੇ ਇਹ ਸੋਚੋ ਕਿ ਆਪਾਂ ਜੇ ਦਿਨ 'ਚ ਕਿਸੇ ਵੀ ਬੰਦੇ ਦਾ ਇੰਸਟਾ ਚੈੱਕ ਕਰ ਲਓ, ਇੱਥੇ ਜਿੰਨੇ ਆਪਣੇ ਵੱਲ ਵਾਲੇ ਪਏ, ਤੁਹਾਨੂੰ ਵੀ ਫੀਡ ਦੇ ਕੇ ਪਤਾ ਲੱਗ ਜਾਏਗਾ ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਐਕਸਪਲੋਰ ਕਰਦਾ ਹੈ ਪੂਰਾ ਦਿਨ, ਕਿਹੜੇ ਧਾਰਮਿਕ ਕੋਟ ਕਰਦਾ ਹੈ ਪੇਜ ਫੋਲੋ, ਕਿਹੜੀਆਂ ਕੁੜੀਆਂ ਨੂੰ ਫੋਲੋ ਕਰਦਾ ਹੈ, ਕੁੜੀਆਂ ਕਿਹੜੇ ਮੁੰਡਿਆਂ ਨੂੰ ਫੋਲੋ ਕਰਦੀਆਂ, ਕਿਹੜਾ ਕੀ ਕੰਟੈਂਟ ਦੇਖਦਾ, ਕਿਹੜਾ ਸਪੋਰਟਸ ਨੂੰ ਫੋਲੋ ਕਰਦਾ, ਤੁਹਾਨੂੰ ਬੰਦੇ ਦਾ ਮਾਈਂਡ ਸੈੱਟ ਪਤਾ ਲੱਗ ਜਾਂਦਾ ਹੈ। ਕਿੱਦਾਂ ਆਪਣੀ ਕੰਪਨੀ ਨੂੰ ਪਤਾ ਲੱਗਦਾ, ਆਪਾਂ ਕੌਫੀ ਪੀ ਰਹੇ ਹਾਂ ਅਤੇ ਹੁਣ ਮੈਂ ਖੋਲੂੰਗਾ ਤਾਂ ਉੱਥੇ ਕੌਫੀ ਆ ਜਾਂਦੀ, ਸੁਣ ਕੇ ਮਤਲਬ ਤੁਹਾਡਾ ਡਾਟਾ ਹੀ ਹੈ ਨਾ, ਉਹਨਾਂ ਤੱਕ ਹੀ ਜਾ ਰਿਹਾ, ਉਹ ਤੁਹਾਨੂੰ ਮੈਨੂਪਲੇਟ ਕਰ ਰਿਹਾ ਤੁਹਾਡੀ ਸੋਚ ਦੇ ਹਿਸਾਬ ਨਾਲ। ਮਤਲਬ ਤੁਸੀਂ ਇੰਨੇ ਜ਼ਿਆਦਾ ਆਪਾਂ ਲੋਕ, ਜਿਵੇਂ ਤੁਸੀਂ ਕਹਿੰਦਾ ਉਹ 'ਚ ਮੈਂ ਵੀ ਹੁੰਦਾ, ਅਸੀਂ ਇੰਨੇ ਜ਼ਿਆਦਾ ਨਾ, ਮਤਲਬ ਮੈਂ ਅਵੇਅਰ ਹਾਂ ਇਸ ਚੀਜ਼ ਤੋਂ ਨਾ ਕਿ ਬਹੁਤ ਜ਼ਿਆਦਾ ਨਹੀਂ ਕਰਨਾ ਚਾਹੀਦਾ, ਨਾ ਮੈਂ ਕਦੀ ਲਾਈਵ ਜਾਂਦਾ, ਨਾ ਮੈਂ ਬਹੁਤ ਜ਼ਿਆਦਾ ਇੰਟਰਵਿਊਜ਼ ਕਰਦਾ ਹਾਂ, ਬਟ ਬਿਕੋਜ਼ ਮੇਰਾ ਪ੍ਰੋਫੈਸ਼ਨ ਹੈ, ਮੈਨੂੰ ਨਾ ਚਾਹੁੰਦੇ ਵੀ ਥੋੜ੍ਹਾ ਥੋੜ੍ਹਾ ਵੀ ਚੱਲਣਾ ਪੈਂਦਾ ਆਪਣੀ ਚੀਜ਼ਾਂ ਅੱਗੇ ਲਿਆਉਣ ਲਈ ਲੋਕਾਂ ਲਈ, ਹੈ ਨਾ, ਉਹ ਮੇਰੀ ਆਪਣੀ ਚੋਇਸ ਹੈ। ਮੈਂ ਚਾਹਵਾਂ ਮੈਂ 10 ਇੰਟਰਵਿਊ ਵੀ ਕਰ ਸਕਦਾ, ਮੈਂ ਚਾਹਵਾਂ ਮੈਂ ਰੋਜ਼ ਜਾ ਕੇ ਲਾਈਵ ਹੋ ਸਕਦਾ ਬਾਹਰ, ਮੇਰੀ ਆਪਣੀ ਚੋਇਸ ਹੈ, ਉਹ ਗਲਤ ਨਹੀਂ ਗਾ ਲਾਈਵ ਹੋਣਾ, ਜੇ ਮੈਂ ਨਹੀਂ ਹੋ ਰਿਹਾ ਤਾਂ ਉਹ ਵੀ ਗਲਤ ਨਹੀਂ ਹੈਗਾ। ਮੈਨੂੰ ਲੱਗਦਾ ਕਿ ਮੈਂ ਜਦੋਂ ਬਹੁਤ ਜ਼ਿਆਦਾ ਉਸ 'ਚ ਡਿਪੈਂਡ ਹੋ ਜਾਊਂਗਾ ਅਤੇ ਜਦੋਂ ਚੀਜ਼ ਲਾਈਫ 'ਚ ਕਦੀ ਮੇਰੇ ਤੋਂ ਮਿਸ ਹੋਏਗੀ ਨਾ, ਅਤੇ ਮੇਰਾ ਸਕੂਨ, ਮੇਰੀ ਸੈਟਿਸਫੈਕਸ਼ਨ ਸਭ ਚਲੇ ਜਾਏਗਾ, ਮੇਰੇ ਲਈ ਉਹ ਜ਼ਿਆਦਾ ਇੰਪੋਰਟੈਂਟ ਹੈ। ਅਤੇ ਮੈਨੂੰ ਲੱਗਦਾ ਕਿ ਉਹ ਚੀਜ਼ ਕੰਟੈਂਟ ਰੱਖਦੇ ਹੋ, ਜੇ ਤੁਹਾਡੇ ਕੋਲ ਲਾਈਫ 'ਚ ਪਲੱਸ ਹੋ ਰਿਹਾ ਬਹੁਤ ਵਧੀਆ ਗੱਲ ਹੈ, ਜੇ ਚੀਜ਼ਾਂ ਨਹੀਂ ਆ ਰਹੀਆਂ ਨੋ ਪ੍ਰੋਬਲਮ, ਆਮ ਹੈਪੀ। ਖੁਦ ਨੂੰ ਇਨਕਲੂਸਿਵ ਰੱਖਣਾ ਕਿੰਨਾ ਜ਼ਰੂਰੀ ਹੈ ਇੱਕ ਆਰਟਿਸਟ ਦੇ ਲਈ ਕਿ ਮੈਂ ਹਰ ਇੱਕ ਪਲੈਟਫਾਰਮ 'ਤੇ ਨਾ ਦਿਖਾਂ? ਇਹ ਅੱਜ ਕੱਲ੍ਹ ਚੋਇਸ ਹੋ ਗਈ ਹੈ, ਕਿਉਂਕਿ ਅੱਜ ਕੱਲ੍ਹ ਸਾਰਿਆਂ ਕੋਲ ਮੌਕਾ ਸਾਰੇ ਕਿਤੇ ਦਿਖਣ ਦਾ, ਬਟ ਮੈਨੂੰ ਲੱਗਦਾ ਇਹੀ ਹੋਣਾ ਚਾਹੀਦਾ ਕਿ ਇੱਕ ਬੰਦੇ ਨੇ ਹਰ ਜਗ੍ਹਾ ਹਰ ਕੁਛ ਕਰਨਾ, ਮੈਨੂੰ ਲੱਗਦਾ ਕਿ ਮੈਂ ਸਭ ਜਗ੍ਹਾ ਹੋਣਾ ਚਾਹੀਦਾ। ਇੱਕ ਬੰਦਾ ਕਹਿੰਦਾ ਕੀ ਲੈਣਾ, ਇੱਕ ਬੰਦਾ ਕਹਿੰਦਾ ਚੱਲ ਯਾਰ ਇੱਥੇ ਕੇ ਚੱਲ ਜਾਂਦੇ ਹਾਂ, ਓਕੇ ਇੱਥੇ ਰਿਸਪੈਕਟ ਹੈ, ਓਕੇ। ਅਤੇ ਮੈਨੂੰ ਲੱਗਦਾ ਕਿ ਇਹ ਵੱਖਰੀ ਵੱਖਰੀ ਸੋਚ ਹੈ ਹਰੇਕ ਦੀ, ਹੈ ਨਾ। ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਕਿ ਐਕਸਕਲੂਸਿਵ ਹੋਣਾ ਜ਼ਰੂਰੀ ਹੈ ਤੁਹਾਡੇ ਲਈ, ਬਹੁਤ ਜ਼ਿਆਦਾ ਵੀ ਜਦੋਂ ਤੁਸੀਂ ਦੇਖਦੇ ਹੋ, ਜਦੋਂ ਕੋਈ ਚੀਜ਼ ਅੱਖਾਂ ਦੇ ਨੇੜੇ ਆ ਜਾਂਦੀ ਨਾ, ਤੁਸੀਂ ਨੋਟਿਸ ਕਰਨਾ ਭੁੱਲ ਜਾਂਦੇ, ਇੱਕ ਨੇਚਰ ਦਾ ਲਾਅ ਹੈ ਨਾ। ਰੋਜ਼ ਤੁਸੀਂ ਮੈਨੂੰ ਦੇਖੀ ਜਾਂਦੇ, ਮੈਂ ਰੋਜ਼ ਹੀ ਤੁਹਾਡੇ ਨਾਲ ਗੱਲਾਂ ਕਰ ਰਿਹਾ, ਉਹੀ 10 ਲੋਕ ਆ ਕੇ ਕਮੈਂਟ ਕਰ ਰਹੇ, ਉਹੀ 100 ਫੈਨ ਹੈ ਤੁਹਾਡੇ, ਤੁਹਾਨੂੰ ਲੱਗ ਰਿਹਾ ਪਤਾ ਨਹੀਂ ਲੱਖਾਂ ਲਾਈਕ ਆ ਰਹੇ ਆ। ਜੇ ਤੁਸੀਂ ਇਹ ਸੋਚੋ ਕਿ ਆਪਾਂ ਚੰਗੀ ਗੱਲ ਕਿੰਨੀ ਕੁ ਰੋਜ਼ ਕਹਿ ਸਕਦੇ ਕਿਸੇ ਨੂੰ, ਅਤੇ ਆਪਾਂ ਕੀ ਦਿਖਾ ਰਹੇ ਹਾਂ ਕਿ ਮੈਂ ਇੱਥੋਂ ਆਇਆ ਵੀਰੇ, ਆ ਮੇਰੀ ਗੱਡੀ ਹੈ, ਮੈਂ ਇੱਥੇ ਗਿਆ ਸੀ, ਮੈਂ ਇੱਥੇ ਖਾਣਾ ਖਾਧਾ, ਮੈਂ ਇਹ ਗਾਣਾ ਸੁਣ ਰਿਹਾ, ਮੈਂ ਇਹ ਬ੍ਰੈਡ ਖਾਈ, ਇਹ ਗਾਣਾ ਰਿਪੀਟ, ਕੀ ਚੱਲ ਕੀ ਰਿਹਾ? ਤੁਸੀਂ ਆਪਣੀ ਲਾਈਫ ਕਿਸੇ ਨੂੰ ਇੰਟਰਸਟ ਨਹੀਂ ਗਾ, ਜਦ ਤੱਕ ਮੈਨੂੰ ਤੁਹਾਡੀ ਲਾਈਫ 'ਚ ਇੰਟਰਸਟ ਨਹੀਂ, ਤੁਸੀਂ ਜੋ ਮਰਜ਼ੀ ਪਾਈ ਜਾਓ, ਲੇਕਿਨ ਜੇ ਮੈਨੂੰ ਤੁਹਾਡੇ 'ਚ ਇੰਟਰਸਟ ਆ ਗਿਆ, ਫਿਰ ਮੈਂ ਤੁਹਾਡੀ ਹਰ ਫੀਡ ਜਾ ਕੇ ਚੈੱਕ ਕਰੂੰਗਾ, ਚੈੱਕ ਕਰੂੰਗਾ, ਤੇ ਆਪਣੇ ਉੱਦਾਂ ਦਾ ਰੱਖੋ, ਸੂਜੀ ਰੱਖੋ, ਕਰੇਜ਼ 'ਤੇ ਰਹਿੰਦੇ ਲੋਕਾਂ ਨੂੰ, ਕਿਉਂਕਿ ਜਦੋਂ ਤੁਹਾਡਾ ਟਾਈਮ ਆ ਗਿਆ ਨਾ, ਉਦੋਂ ਤੁਸੀਂ ਨਾ ਚਾਹੁੰਦੇ ਵੀ ਐਕਸਕਲੂਸਿਵ ਨਹੀਂ ਰਹਿ ਪਾਉਣਾ, ਉਦੋਂ ਕਿਸੇ ਨੂੰ ਤੁਹਾਡੀ ਪ੍ਰਾਈਵੇਸੀ ਦੀ ਰਿਸਪੈਕਟ ਹੀ ਨਹੀਂ ਕਰਨੀ, ਕਿਉਂਕਿ ਤੁਸੀਂ ਇੰਨੇ ਫੇਮਸ ਹੋਣਾ ਲੋਕਾਂ ਨੂੰ, ਅਤੇ ਜਦ ਤੱਕ ਉਹ ਲੈਵਲ ਨਹੀਂ ਆਇਆ, ਸੰਭਾਲ ਲਓ ਆਪਣੇ ਆਪ ਨੂੰ, ਸਟ੍ਰੈਸ ਤੋਂ ਦੂਰ ਰੱਖੋ। ਇਹ ਇਲੈਕਟ੍ਰੋਨਿਕ ਡਿਵਾਈਸ ਹੈ, ਤੁਹਾਡੇ ਦਿਮਾਗ 'ਤੇ ਇਫੈਕਟ ਕਰਦੀ ਹੈ, ਤੁਸੀਂ ਸੌਣ ਲੱਗੇ ਵੀ ਪੜ੍ਹ ਰਹੇ ਹੋ, ਮੈਸੇਜ ਚੈੱਕ ਕਰ ਰਹੇ ਹੋ, ਸਵੇਰੇ ਪੜ੍ਹ ਰਹੇ ਹੋ, ਤੁਸੀਂ ਬੇਸਿਕਲੀ ਲੋਕਾਂ ਦੇ ਥੋਟ ਨਾਲ ਮੈਨੂਪੁਲੇਟ ਹੋ ਰਿਹਾ, ਤੁਹਾਡੀ ਥਿੰਕਿੰਗ ਚੇਂਜ ਹੋ ਰਹੀ ਹੈ, ਏਜੰਡਾ ਲੋਕ ਬਣਾ ਰਹੇ, ਏਜੰਡਾ ਲੋਕ ਬਣਾ ਰਹੇ, ਤੁਸੀਂ ਫੋਲੋ ਕਰ ਰਹੇ ਹੋ, ਇਹ ਨਹੀਂ ਹੋਣਾ ਚਾਹੀਦਾ, ਤੁਸੀਂ ਜੋ ਕਰ ਰਹੇ ਹੋ ਲੋਕ ਉਹਨੂੰ ਫੋਲੋ ਕਰਨ, ਐਸਾ ਕੰਮ ਕਰੋ, ਨਹੀਂ ਹੋ ਰਿਹਾ ਤਾਂ ਆਪਣੀ ਲਾਈਫ ਜੀਓ, ਕੰਮ ਕਰੋ, ਜੇਬ 'ਚ ਪੈਸੇ ਪਾਓ, ਘਰ ਜਾਓ, ਰੋਟੀ ਖਾਓ, ਸਟਰਗਲ ਕਰੋ ਕੰਮ ਲਈ, ਸਭ ਤੋਂ ਬੈਸਟ ਹੈ। ਤੁਸੀਂ ਜਦੋਂ ਹੁਣ ਪੰਜਾਬ ਦੇ ਵਿੱਚ ਸਿਰਫ ਆਪਣੇ ਕੰਮ ਦੇ ਲਈ ਆਉਂਦੇ, ਜਦੋਂ ਸ਼ੂਟ ਵਗੈਰਾ ਹੁੰਦਾ ਹੈ ਨਾ, ਓਬਵੀਅਸਲੀ ਪਾਈਪਲਾਈਨ ਦੇ ਵਿੱਚ ਹੋਰ ਪ੍ਰੋਜੈਕਟਸ ਵੀ ਹੋਣਗੇ ਵਾਈਟ ਪੰਜਾਬ ਤੋਂ ਬਾਅਦ, ਸੋ ਜਲੰਧਰ ਜਾਣ ਦਾ ਸਬੱਬ ਬਣਦਾ ਜਾਂ ਲੁਧਿਆਣੇ ਜਾਣ ਦਾ ਸਬੱਬ ਬਣਦਾ? ਬਣਦਾ ਜੀ, ਮਤਲਬ ਸਾਲ 2 ਸਾਲ ਬਾਅਦ ਜ਼ਰੂਰ ਗੇੜਾ ਲੱਗਦਾ, ਜੇ ਕੰਮ ਨਾ ਹੋਵੇ ਤਾਂ ਸਾਲ 'ਚ ਗੇੜਾ ਲੱਗ ਜਾਂਦਾ, ਇੱਕ ਅਤੇ ਘਰੇ ਜਾਈਦਾ, ਅਦਰਵਾਈਜ਼ ਇੱਦਾਂ ਹੀ। ਬਟ ਹੁਣ ਮੈਨੂੰ ਲੱਗਦਾ ਕਿ ਸ਼ਾਇਦ ਕਾਫੀ ਟਾਈਮ ਪੰਜਾਬ 'ਚ ਸਪੈਂਡ ਕਰਨਾ ਪਏਗਾ, ਮੈਂ 3-4 ਚੀਜ਼ਾਂ ਕਰ ਰਿਹਾ ਆਲਰੇਡੀ, ਐਂਡ ਆਈ ਐਮ ਵੈਰੀ ਹੈਪੀ ਕਿ ਮੈਨੂੰ ਦੁਬਾਰਾ ਕੰਮ ਕਰਨ ਦਾ ਮੌਕਾ ਮਿਲ ਰਿਹਾ, ਕਿਉਂਕਿ ਮਿਸ ਵੀ ਕਰਦਾ ਸੀ ਪੰਜਾਬ ਨੂੰ, ਹੈ ਨਾ। ਸੋ ਗੱਲ ਉਹੀ ਹੈ ਕਿ ਜੇ ਚੰਗੀਆਂ ਚੀਜ਼ਾਂ ਬਣਨ, ਚੰਗੀਆਂ ਚੀਜ਼ਾਂ ਲੋਕ ਅਪਰੋਚ ਕਰਨ, ਅਤੇ
ਮੈਂ ਚਾਹੁੰਦਾ ਕਿ ਮੈਂ ਅੱਗੇ ਹੋਰ ਕੰਮ ਕਰਾਂ ਤੇ ਜਦੋਂ ਜਲੰਧਰ ਜਾਂਦੇ ਤੇ ਇੱਥੇ ਰਹੇ ਜ਼ਿਆਦਾ ਅਚਰ ਰਹੇ ਹੋ ਨੋਸਟੈਲਜੀਆ ਫੀਲ ਹੁੰਦਾ ਜਦੋਂ ਤੁਸੀਂ ਕਹਿ ਰਹੇ ਸੀ ਮੈਂ ਸਟੈਪੂ ਖੇਡਦੇ ਹੁੰਦੇ ਸੀ ਆਪਾਂ ਗੈਲਰੀ ਖੇਡਦੇ ਹੁੰਦੇ ਸੀ ਬਹੁਤ ਜ਼ਿਆਦਾ ਮਤਲਬ ਕਿਉਂਕਿ ਹੁਣ ਜਗ੍ਹਾ ਚੇਂਜ ਹੋ ਗਈ ਉਹ ਉੱਥੇ ਮਤਲਬ ਇੱਧਰ ਸਿੰਗਲ ਰੋ ਹਾਊਸ ਹੀ ਹੁੰਦੇ ਸੀ ਰੇਲੇ ਕਲੋਨੀ ਹੁੰਦੀ ਸੀ ਹੁਣ ਡਬਲ ਸਟੋਰੀ ਉਹ ਸਾਰੀਆਂ ਬਣ ਗਈਆਂ ਮਾਰਕਾ ਸੜਕਾਂ ਚੇਂਜ ਹੋ ਗਈਆਂ ਉਹ ਦੁਕਾਨਾਂ ਚੇਂਜ ਹੋ ਗਈਆਂ ਲੋਕ ਚੇਂਜ ਹੋ ਗਏ ਹੁਣ ਜੋ ਜਾਓ ਤਾਂ ਲੱਗਦਾ ਯਾਰ ਇਹ ਤੇ ਅਲੱਗ ਦੁਨੀਆ ਵਸ ਗਈ ਇੱਥੇ ਉਹ ਤੇ ਹੁੰਦਾ ਹੀ ਹਰੇਕ ਨੂੰ ਫੀਲ ਹੁੰਦਾ ਲਾਈਫ ਬਟ ਉਹੀ ਮੈਨੂੰ ਲੱਗਦਾ ਕਿ ਤਾਂ ਹੀ ਕਹਿੰਦੇ ਵੀ ਤੁਸੀਂ ਪ੍ਰੈਜ਼ੈਂਟ 'ਚ ਰਹੋ ਜਿਹੜਾ ਅੱਜ ਟਾਈਮ ਆਪਾਂ ਬਿਤਾ ਰਹੇ ਹਾਂ ਇਹ ਸ਼ਾਇਦ ਕੱਲ੍ਹ ਨੂੰ ਰਹਿਣਾ ਕਿ ਨਹੀਂ ਰਹਿਣਾ ਕੱਲ੍ਹ ਨੂੰ ਆਪਾਂ ਵਾਪਸ ਮੈਮਰੀ ਯਾਦ ਕਰਨੀ ਮੇਕ ਇਟ ਬਿਊਟੀਫੁਲ ਵਾਈਟ ਪੰਜਾਬ ਦੇ ਵਿੱਚ ਜਿੱਦਾਂ ਦੀ ਕਹਾਣੀ ਅਸੀਂ ਟ੍ਰੇਲਰ ਦੇ ਵਿੱਚ ਵੇਖਦੇ ਹਾਂ ਜੋ ਸਾਨੂੰ ਥੋੜ੍ਹਾ ਜਿਹਾ ਕਲੈਰੀਫਾਈ ਹੁੰਦਾ ਕਿ ਕੀ ਕਹਾਣੀ ਹੈ ਇਸ ਦੇ ਵਿੱਚ 13 ਅਕਤੂਬਰ ਨੂੰ ਉਹ ਤਾਂ ਲੋਕਾਂ ਸਾਹਮਣੇ ਆਏਗੀ ਜ਼ਰੂਰ ਬਟ ਜੋ ਮੁੱਦੇ ਇਸ ਕਹਾਣੀ ਦੇ ਵਿੱਚ ਦਿਖਾਏ ਗਏ ਨੇ ਜਦੋਂ ਤੁਸੀਂ ਮੁੰਬਈ ਬੈਠੇ ਹੋ ਜਾਂ ਕਿਤੇ ਹੋਰ ਬੈਠੇ ਕੰਮ ਕਰਦੇ ਹੋ ਆਪਣੇ ਪੰਜਾਬ ਬਾਰੇ ਇੱਦਾਂ ਦੀ ਗੱਲਾਂ ਸੁਣਦੇ ਹੋ ਜਾਂ ਇਹ ਚੀਜ਼ਾਂ ਹੁੰਦੀਆਂ ਵੇਖਦੇ ਹੋ ਵਾਪਰ ਰਹੀਆਂ ਨੇ ਉਸ ਵੇਲੇ ਕਿੰਨੀ ਟੈਨਸ਼ਨ ਆਉਂਦੀ ਦਿਮਾਗ ਦੇ ਵਿੱਚ ਜਾਂ ਕੀ ਫੀਲ ਹੁੰਦਾ ਟੈਨਸ਼ਨ ਮੈਨੂੰ ਨਹੀਂ ਲੱਗਦਾ ਕੋਈ ਹੁੰਦੀ ਅੱਜ ਕੱਲ੍ਹ ਮੈਂ ਜਿਹੜੇ ਜੇ ਕੋਈ ਬੰਦਾ ਮੇਰੇ ਸਾਹਮਣੇ ਆ ਕੇ ਗੱਲ ਕਰ ਰਿਹਾ ਮੈਂ ਡਿਫੈਂਡ ਕਰਦਾ ਜੇ ਮੇਰੇ ਕੋਲ ਕਿਸ ਚੀਜ਼ ਦਾ ਲੌਜਿਕ ਹੈ ਜੇ ਕੋਈ ਪੰਜਾਬ ਬਾਰੇ ਜਾਂ ਪੰਜਾਬੀਅਤ ਬਾਰੇ ਜਾਂ ਪੰਜਾਬੀ ਬਾਰੇ ਗੱਲ ਕਰਦਾ ਔਰ ਗਲਤ ਗੱਲ ਕਰ ਰਿਹਾ ਤਾਂ ਮੈਨੂੰ ਡਿਫੈਂਡ ਕਰੂੰਗਾ ਨਹੀਂ ਬ੍ਰੋ ਯੂ ਆਰ ਡੂਇੰਗ ਇਟ ਮਤਲਬ ਸੇਇੰਗ ਇਟ ਰੋਂਗ ਮੈਂ ਉਹ ਕਲੀਅਰ ਕਰੂੰਗਾ ਬਟ ਜੇ ਕੋਈ 100 ਬੰਦੇ ਉੱਥੇ ਖੜ ਕੇ ਬਕਵਾਸ ਕਰ ਰਹੇ ਮੈਂ ਉਹਨੂੰ ਸਹੀ ਕਰਨੀ ਜਾਊਂਗਾ ਉਹ ਮੇਰਾ ਕੰਮ ਹੀ ਨਹੀਂ ਹੈਗਾ ਮੈਂ ਤਾਂ ਕਿਸੇ ਲਾਈਫ ਸੁਧਾਰਨੀ ਹੈ ਕਿਸੇ ਦਾ ਥਾਟ ਚੇਂਜ ਕਰਨੀ ਹੈ ਮੈਨੂੰ ਇਹ ਕਿ ਮੈਂ ਜੋ ਕਰ ਰਿਹਾ ਉਹ ਸਹੀ ਕਰ ਰਿਹਾ ਕਿ ਨਹੀਂ ਆਪਣੀ ਸੋਚ ਦੇ ਹਿਸਾਬ ਨਾਲ ਉਹ ਜ਼ਿਆਦਾ ਬੈਟਰ ਹੈ ਔਰ ਮੈਨੂੰ ਲੱਗਦਾ ਕਿ ਜਦੋਂ ਵੀ ਕਿਸੇ ਦੀ ਮਾਂ ਬਾਰੇ ਮਾਂ ਬੋਲੀ ਬਾਰੇ ਮਿੱਟੀ ਬਾਰੇ ਕਦੀ ਵੀ ਕਿਤੇ ਵੀ ਦੁਨੀਆ 'ਚ ਕਿਸੇ ਵੀ ਜਗ੍ਹਾ 'ਤੇ ਗੱਲ ਹੋਏਗੀ ਹਰ ਇਨਸਾਨ ਜੋ ਵਾਕਈ ਇਨਸਾਨ ਹੈਗਾ ਅਤੇ ਉਹਦੇ ਅੰਦਰੋਂ ਰੋਜ਼ ਆਗਦਾ ਅਤੇ ਉਸ ਚੀਜ਼ ਦੀ ਡਿਫੈਂਡ ਆਪਣੇ ਆਪ ਨੂੰ ਉਸ ਚੀਜ਼ ਨੂੰ ਡਿਫੈਂਡ ਕਰਦਾ ਹੈ ਉਹ ਤੁਹਾਡੀ ਮਦਰਲੈਂਡ ਤੁਹਾਡੀ ਕੰਟਰੀ ਤੁਸੀਂ ਕਦੇ ਵੀ ਨਹੀਂ ਚਾਹੋਗੇ ਉਹਦੇ ਖਿਲਾਫ਼ ਕੋਈ ਬੋਲਦਾ ਜੇ ਤੁਸੀਂ ਚੀਜ਼ਾਂ ਸੁਣ ਰਹੇ ਹੋ ਬਰਦਾਸ਼ਤ ਕਰ ਰਹੇ ਹੋ ਫਿਰ ਤੁਸੀਂ ਬੰਦੇ ਹੀ ਨਹੀਂ ਆਰਟਿਸਟ ਹੋਣਾ ਬਹੁਤ ਬਾਅਦ ਦੀ ਗੱਲ ਹੋ ਗਈ ਫਿਰ ਤੁਸੀਂ ਬੰਦੇ ਹੀ ਨਹੀਂ ਜੇ ਤੁਸੀਂ ਇਹ ਫਰੀਡਮ ਨਾਲ ਐਕਸਪ੍ਰੈਸ ਨਹੀਂ ਕਰ ਪਾ ਰਹੇ ਕਿ ਮੈਂ ਤੇਰੀ ਗੱਲ ਦਾ ਗੁੱਸਾ ਆ ਰਿਹਾ ਯਾਰ ਜਸਟ ਬਿਕੋਜ਼ ਕਿ ਤੁਸੀਂ ਪਾਵਰਫੁਲ ਹੋ ਤਾਂ ਤੁਸੀਂ ਕੁਛ ਵੀ ਕਹੋਗੇ ਮੇਰੀ ਕੰਟਰੀ ਬਾਰੇ ਮੇਰੇ ਸੂਬੇ ਬਾਰੇ ਜਾਂ ਮੇਰੇ ਉਹਦੇ ਬਾਰੇ ਕਿੱਦਾਂ ਹੋ ਸਕਦਾ ਇਹ ਚੀਜ਼ ਜੇ ਤੁਸੀਂ ਬਰਦਾਸ਼ਤ ਕਰੋ ਤਾਂ ਬੰਦੇ ਹੀ ਨਹੀਂ ਜਿਹੜਾ ਗਲਤ ਕਰੇ ਮੈਨੂੰ ਲੱਗਦਾ ਉਸੇ ਟਾਈਮ 'ਤੇ ਉਸ ਚੀਜ਼ ਦਾ ਜਵਾਬ ਦਿਉ ਬਗੈਰ ਸੋਚੇ ਕਿ ਇਹ ਚੀਜ਼ ਤੁਸੀਂ ਇਹ ਹੋ ਸਕਦਾ ਕਿਸੇ ਨੂੰ ਜ਼ਿਆਦਾ ਰੂਡਲੀ ਨਾ ਕਹੋ ਇਹਨੂੰ ਹਰਟ ਨਾ ਕਰੋ ਸਮਝਾਓ ਤਰੀਕਾ ਹੁੰਦਾ ਆਹ ਚੀਜ਼ ਹੈ ਬਿਲਕੁਲ ਔਰ ਦੋ ਵਾਰ ਕਿਸੇ ਸਮਝਾਉਣ ਦੀ ਲੋੜ ਨਹੀਂ ਲਾਈਫ 'ਚ ਇੱਕ ਵਾਰੀ ਇੱਕ ਵਾਰ ਸਮਝਾਓ ਬਸ ਪਹਿਲੀ ਗੱਲ ਤਰੀਕੇ ਨਾਲ ਫਿਰ ਦੂਜੀ ਫਿਰ ਆਇਆ ਤੀਜਾ ਕੰਮ ਕੋਈ ਨਹੀਂ ਹੁੰਦਾ ਤੀਸਰਾ ਕੰਮ ਕੋਈ ਬਸ ਗੱਲਾਂ ਦੋ ਹੀ ਹੈ ਅੱਛਾ ਕੈਟ ਦੇ ਵਿੱਚ ਤੁਹਾਡਾ ਕੰਮ ਕੀਤਾ ਬਹੁਤ ਐਪਰੀਸ਼ੀਏਬਲ ਸੀਗਾ ਬਹੁਤ ਮਜ਼ਾ ਆਇਆ ਉਸਨੂੰ ਵੇਖ ਕੇ ਹੈ ਨਾ ਕੁਛ ਉੱਦਾਂ ਦਾ ਹੋਰ ਵੀ ਆ ਰਿਹਾ ਕਿ ਅਸੀਂ ਵੇਖ ਸਕਦੇ ਹਾਂ ਹੁਣ ਬਾਲੀਵੁੱਡ ਦੇ ਵਿੱਚ ਜਾਂ ਪੰਜਾਬੀ ਇੰਡਸਟਰੀ ਦੇ ਵਿੱਚ ਕੁਛ ਹਾਂਜੀ ਬਿਲਕੁਲ ਆ ਰਿਹਾ ਜੀ ਪੰਜਾਬੀ 2-3 ਪ੍ਰੋਜੈਕਟ ਆ ਰਹੇ ਆ ਨੈਕਸਟ ਰਿਲੀਜ਼ ਹੋ ਰਹੇ ਆ ਪਲੱਸ ਡੂਇੰਗ ਵੈਬ ਸੀਰੀਜ਼ ਚੀਜ਼ਾਂ ਰਿਵੀਲ ਨਹੀਂ ਕਰ ਸਕਦੇ ਬਟ 2-3 ਬਹੁਤ ਅੱਛੇ ਵਧੀਆ ਪ੍ਰੋਜੈਕਟ ਆ ਰਹੇ ਆ ਵੱਡੇ ਲੈਵਲ ਦੇ ਕੈਟ ਤੋਂ ਵੀ ਹੋਰ ਸੁਪੀਰੀਅਰ ਪ੍ਰੋਜੈਕਟ ਆ ਰਿਹਾ ਸੋ ਜਿੱਦਾਂ ਲੋਕਾਂ ਨੇ ਕੈਟ ਨੂੰ ਪਿਆਰ ਦਿੱਤਾ ਮੈਂ ਚਾਹੁੰਦਾ ਕਿ ਸ਼ਾਇਦ ਉਹਨਾਂ ਨੂੰ ਵੀ ਉਦਾਂ ਹੀ ਪਿਆਰ ਦੇਣ ਹਨ ਬਾਕੀ ਸਾਡਾ ਕੰਮ ਹੈ ਜੀ ਕੰਮ ਕਰਦੇ ਰਹਿਣਾ ਕਰੈਕਟਰ ਆਉਂਦੇ ਆ ਐਜ਼ ਐਨ ਆਰਟਿਸਟ ਜੋ ਸਾਡੇ ਕੋਲ ਦੇਖੋ ਆਪਸ਼ਨ ਹੋਈ ਹੈ ਕਿ ਜੋ ਸਾਡੇ ਤੱਕ ਪਹੁੰਚ ਰਿਹਾ ਅਸੀਂ ਉਸ 'ਚ ਚੂਜ਼ ਕਰ ਸਕਦੇ ਹਾਂ ਬਿਲਕੁਲ ਹੁਣ ਸਾਡੇ ਤੱਕ ਕੀ ਪਹੁੰਚ ਰਿਹਾ ਉਹ ਮਾਲਕ ਦੀ ਕਿਰਪਾ ਹੈ ਉਹਨੇ ਲਿਖਿਆ ਹੋਇਆ ਉਹਨੇ ਲਿਖਿਆ ਉਹ ਡੈਸਟੀਨੀ ਹੈ ਬਾ ਉਹ 'ਚ ਆਪਾਂ ਖੁਸ਼ ਹਾਂ ਜਿੱਥੇ ਵੀ ਰੱਖਿਆ ਉਹਨੇ ਅੱਜ ਤੱਕ ਬਹੁਤ ਸੁਖੀ ਰੱਖਿਆ ਬਹੁਤ ਗੁੱਡ ਰੱਖਿਆ ਤੇ ਇੱਧਰ ਰਵਾਂਗੇ ਚੜ੍ਹਦੀ ਕਲਾ 'ਚ ਗਾਣਿਆਂ ਦੇ ਵੱਲ ਹੁਣ ਕੋਈ ਮਤਲਬ ਹੈ ਨਹੀਂ ਹੈ ਕਿ ਕਰਨੇ ਆ ਜਾਂ ਮਤਲਬ ਇਦਾਂ ਨਹੀਂ ਹੈਗਾ ਕਿ ਗਾਣੇ ਨਹੀਂ ਕਰਨੇ ਕਦੀ ਬਟ ਜੇ ਸਿਸਟਮ ਹੁੰਦਾ ਹੁਣ ਦੇਖੋ ਨਾ ਤੇ ਐਜ਼ ਐਨ ਮਾਡਲ ਆਪਾਂ ਕੋਈ 21 ਸਾਲ ਦੇ ਰਹਿ ਗਏ ਵੀ ਸਾਨੂੰ ਦੇਖ ਕੇ ਕੋਈ ਯੂ ਨੋ ਇੱਕ ਉਹ ਫਿਰ ਜਿਹੜਾ ਨੂੰ ਸਾਨੂੰ ਬੁਲਾਏਗਾ ਅਗਲਾ ਕਹੇਗਾ ਭਾਜੀ ਇਹਨੂੰ ਇੰਨੇ ਪੈਸੇ ਦੇਣੇ ਇਹਨਾਂ ਚੰਗਾ ਇੱਥੋਂ ਲੈ ਲਓ 50 ਬੰਦਾ ਬਹੁਤ ਸਾਰੀਆਂ ਚੀਜ਼ਾਂ ਹੁਣ ਸਾਨੂੰ ਜਿਹੜਾ ਕੋਈ ਲਏਗਾ ਉਹ ਸਾਡੇ ਫੇਸ ਵੈਲਿਊ 'ਤੇ ਜਾਂ ਉਹਨੂੰ ਕੋਈ ਪਰਟੀਕੁਲਰ ਚੀਜ਼ ਲੱਗੇਗੀ ਯਾਰ ਇੱਥੇ ਦੀ ਮਤਲਬ ਗੱਲਬਾਤ ਇੱਥੇ ਬੰਦਾ ਚਾਹੀਦਾ ਇਹਨੂੰ ਇੱਦਾਂ ਯੂਜ਼ ਕੀਤਾ ਜਾ ਸਕਦਾ ਜਦੋਂ ਉਹਨੂੰ ਸਾਡੇ ਤੋਂ ਫਾਇਦਾ ਦਿਖੇਗਾ ਫਿਰ ਸਾਨੂੰ 4 ਪੈਸੇ ਵੀ ਦੇਗਾ ਸਾਨੂੰ ਬੁਲਾਏਗਾ ਵੀ ਤੂੰ ਸਾਲ 'ਚ 1-2 ਗਾਣੇ ਫਿਰ ਉਸ ਟਾਈਮ ਤੁਸੀਂ ਫ੍ਰੀ ਵੀ ਹੋਣੇ ਚਾਹੀਦੇ ਤੁਹਾਡਾ ਮਾਇੰਡ ਬੋਡੀ ਵੀ ਉਸ ਕੰਮ ਦਾ ਹੋਣਾ ਚਾਹੀਦਾ ਤਾਂ ਹੁੰਦਾ ਸੋ ਉੱਦਾਂ ਦੀ ਹਜੇ ਤਾਂ ਕੋਈ ਐਡੀ ਖਾਸ ਅੱਛੀ ਔਫਰ ਆਈ ਨਹੀਂ ਆਏਗੀ ਜ਼ਰੂਰ ਕਰਾਂਗੇ ਇੱਦਾਂ ਦਾ ਕੋਈ ਨਹੀਂ ਕਿ ਗਾਣੇ ਨਹੀਂ ਕਰਨੇ ਜਾਂ ਫਿਲਮ ਨਹੀਂ ਕਰਨੀ ਜੋ ਵੀ ਅੱਛਾ ਕੰਮ ਹੈ ਜ਼ਰੂਰ ਕਰਨਾ ਕਾਕਾ ਇਸ ਫਿਲਮ ਤੋਂ ਡੈਬਿਊ ਕਰ ਰਹੇ ਨੇ ਕਾਕਾ ਦੇ ਗਾਣੇ ਤੁਸੀਂ ਓਬਵੀਅਸਲੀ ਸੁਣੇ ਹੋਣਗੇ ਹੈ ਨਾ ਕਾਕੇ ਦਾ ਕਿਹੜਾ ਗਾਣਾ ਤੁਹਾਨੂੰ ਬਹੁਤ ਪਸੰਦ ਹੈ ਯਾਰ ਉਹਦੇ ਜਿਹਾ ਜਵਾਬ ਨਹੀਂ ਦਿੰਦਾ ਉਹ ਬਿੱਲੋ ਵੀ ਬਿੱਲੋ ਹੈ ਨਾ ਅੱਗੇ ਬਿੱਲਿਆਂ ਦਾ ਕੀ ਕਰੇਗੀ ਕੋਈ ਗੱਲ ਹੈ ਜੀ ਮੈਨੂੰ ਲੱਗਦਾ ਕੋਈ ਵੀ ਜਵਾਬ ਨਹੀਂ ਦੇ ਪਾ ਮੈਂ ਜੋ ਮੈਨੂੰ ਪੁੱਛਿਆ ਅੱਜ ਫਿਰ ਉਹਨੇ ਇੰਟਰਵਿਊ 'ਚ ਬੋਲਿਆ ਕਹਿੰਦਾ ਬੱਗੇ ਬਿੱਲਿਆਂ ਦਾ ਵਿਆਹ ਕਰੇਂਗੇ ਵਿਆਹ ਕਰਕੇ ਜ਼ਿੰਦਗੀ ਤਬਾਹ ਕਰੇਂਗੇ ਹਾਏ ਰੱਬ ਕਾਕਾ ਬੜਾ ਵਧੀਆ ਬੰਦਾ ਜੀ ਬੜਾ ਮੇਰਾ ਹਾਲਾਂਕਿ ਮੇਰੇ ਨਾਲ ਸੀਨਸ ਨਹੀਂ ਹੈਗੇ ਫਿਲਮ 'ਚ ਬਹੁਤ ਘੱਟ ਹੀ ਕਲਾਈਮੇਟ 'ਚ ਕੁੱਟਮਾਰੀ ਕਰਦੇ ਨਜ਼ਰ ਆਵਾਂਗੇ ਆਪਸ 'ਚ ਇੱਕ ਦੂਜੇ ਨੂੰ ਬਟ ਜਿੰਨੀ ਕੁ ਇੰਟਰੈਕਸ਼ਨ ਹੋਈ ਬਹੁਤ ਵਧੀਆ ਬਹੁਤ ਡਾਊਨ ਟੂ ਅਰਥ ਗਰਾਊਂਡਡ ਬੰਦਾ ਆ ਸੋ ਮੈਨੂੰ ਉਹਦੀ ਓਨੈਸਟੀ ਬਹੁਤ ਵਧੀਆ ਲੱਗਦੀ ਹੈ ਹੈ ਨਾ
अपनी कला अगे लियाओ जो टैलेंट है उन्होंने अगे दिखाओ रैदर दैन कि अपनी लुक के काम करो जी इदा इदा जो आप ज्यादा लोग इदा इंस्पायर करते हैं सोसाइटी में ताकि लोगों लगे यार मैंने कुछ एक्सट्रा करने की लड़ नहीं लाई जिम्मे ब्रांडेड चीज नहीं पाई तो मैं किसी को घट नहीं है जो मैं जुत्ती पा के जा रहा तो ओके है जो मैं चप्पल पाई तो ओके है मैं अभी चप्पल पा के चल जाऊंगा कितने भी कोई प्रॉब्लम नहीं केड़ा कोई कह दूंगा चप्पल क्यों पा के आए ऑब्वियसली क्या भी होवे ओदे पहन दिसना भाई मैं अपने पहन ही पाई राइट सो मैं लगता जो तुम है उत्ते प्राउड करो अपनी बैकग्राउंड से अपना जो भी थानू परमात्मा ने दिता है चंगी नीति ना काम करते रहो जी एट द एंड दक्ष ये पूछना चाहूंगी इन्ने साल हो गए इंडस्ट्री विच काम करदे आ है ना इन्ने सारे जिहड़े तुसीं ये किरदार भी कीते है जो दक्ष बचपन दे विच सी टीनेज दे विच सीगा है ना या जदों उन्हें समझ लगनी शुरू हुई सी उस दक्ष दे विच और आज दे दक्ष दे विच किन्ना फर्क है कि इन्ने किरदार करन तो बाद किते ओ दक्ष किते रहता नहीं गया या हाजे भी तुहाडे नाल नहीं नहीं दक्ष ते देखो चेंज हो रहा रोज हर एक्सपीरियंस दे नाल बचपन तो लैके हुण तक जब तक मैं नहीं मरदा मैं चेंज होते रहना मैं कभी आपको रखे नहीं कि मैं पहले इदा का सी ना मैं पता ही पहला सही है ना मैं अज पता मैं सही है ना मैं कल पता रहेगा मैं सही हूँ मैं उस रेस नहीं पैंता मैं पहला की जो पहला सी हो गया उत्ते गल ही नहीं मैं अज की हाँ मैं इतने वर्क कर सदा कि हम तुम मेरे मिल के कि लगा माड़ा लगा तो मैं कोशिश करूँगा क्यों माड़ा लगा यार मैं जाकर सॉरी फील कर लूँगा तो मेरी गल बुरी लगी चंगी लगी तो एप्रीशिएट करूँगा तो मैं सिर तो नहीं चढ़ाऊंगा मैं कहूँगा चलो ठीक ठाक बोलिया मैडम ने कहा अच्छा बोलिया ओके जी मैं इदा जीना लाइफ जो चल रहा है मूवमेंट मैंने उस रेंज बहुत मजा आता और मैं लगता चेंज होना एक नेचर का लॉ है हर इंसान चेंज होता है बहुत ज़्यादा अपने रिजिड करने की लड़ नहीं कि नहीं मैं तो यार लाइफ मतलब ए ही रहना हालात चेंज हो रहे थोड़ा आला दुआला चेंज हो रहा थोड़े यार मित्र चेंज हो रहे थोड़ा सर्कल चेंज हो रहा है उही चीज़ा ने तुम्हें चेंज करना है सो आई फील कि चेंज होते रहना चाहिए लाइफ जरूरी भी है बहुत जरूरी है थोड़े ग्रो करने के लिए बिल्कुल 100% थैंक यू सो मच दक्ष गलबात करने एंड विश यू गुड लक बहुत सारा हम तुम काम कर चुके हूँ तक है ना हमेशा थानू लोग एप्रीशिएट करते आए हैं असं यही चाहते हैं कि इस फिल्म के नाल भी लोग बहुत ज़्यादा एप्रीशिएट करें तो किरदार पसंद करें थैंक यू सो मच थैंक यू सो मच थैंक यू जी सारे का